ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ। ਉਮੀਦ ਕਰਦਾ ਸਾਰੇ ਬਹੁਤ ਵਧੀਆ ਹੋਗੇ। ਮੈਂ ਗਗਨ ਮੋਡੀਫਾਈਡ ਕਲੱਬ 'ਚ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਇੱਕ ਬਹੁਤ ਵਧੀਆ ਸ਼ੂਟ ਦੇ ਨਾਲ। ਬਹੁਤ ਹੀ ਘੈਂਟ ਸ਼ੂਟ ਯਾਰ, ਬੈਕ ਸਾਈਡ 'ਤੇ ਟਰੈਕਟਰ ਖੜ੍ਹਾ ਤਾਂ ਤੁਹਾਨੂੰ ਆਈਡੀਆ ਹੋ ਗਿਆ ਕਿ ਅਸੀਂ ਲੈ ਕੇ ਆਏ ਹਾਂ ਟਰੈਕਟਰ ਦਾ ਸ਼ੂਟ। ਬਹੁਤ ਹੀ ਪਿਆਰ ਦਿੰਦੇ ਹੋ ਤੁਸੀਂ ਟਰੈਕਟਰ ਦੀ ਹਰ ਵੀਡੀਓ ਨੂੰ, ਅਤੇ ਅੱਜ ਫਿਰ ਇੱਕ ਬਹੁਤ ਯੂਨੀਕ ਜਿਹਾ ਟਰੈਕਟਰ, ਬਹੁਤ ਸੋਹਣਾ ਟਰੈਕਟਰ ਮੋਡੀਫਾਈ ਕੀਤਾ ਮੇਰੇ ਭਰਾ ਨੇ, ਲੱਭ ਕੇ ਲਿਆਂਦਾ। ਅਤੇ ਯਾਰ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਉ, ਕਿਉਂਕਿ ਤੁਹਾਡਾ ਪਿਆਰ ਦੇ ਮਿਲਦਾ ਰਹੇ ਅਤੇ ਇਹੀ ਸਾਡੇ ਲਈ ਸਭ ਕੁਛ ਹੈ। ਅਤੇ ਸਾਡੀ ਇੰਸਟਾਗ੍ਰਾਮ ਆਈ ਡੀ ਆ ਮੋਡੀਫਾਈਡ ਅੰਡਰਸਕੋਰ ਕਲੱਬ 2020, ਜਲਦੀ ਜਲਦੀ ਜਾ ਕੇ ਕਰ ਲਓ ਫੋਲੋ, ਕਿਉਂਕਿ ਮਿਊਜ਼ਿਕ ਸਿਸਟਮ ਲੱਗਾ ਬਹੁਤ ਘੈਂਟ ਵਾਲਾ ਅਤੇ ਉਹ ਵੀ ਤੁਹਾਨੂੰ ਜਾ ਕੇ ਅਸੀਂ ਸੁਣਾਵਾਂਗੇ। ਸਾਡੇ ਪੰਜਾਬੀ ਗਾਣਾ ਜਿਹੜਾ ਸੁਣਨ ਨੂੰ ਮਿਲੇਗਾ ਸਾਡੀ ਇੰਸਟਾਗ੍ਰਾਮ ਆਈ ਡੀ 'ਤੇ ਮਿਲਣਾ, ਅਤੇ ਇੱਥੇ ਸੁਣਨ ਨੂੰ ਮਿਲੇਗਾ NCS ਦਾ ਮਿਊਜ਼ਿਕ। ਆਓ ਚਲੀਏ ਕਰਦੇ ਹਾਂ ਗੱਲਬਾਤ ਸਾਰੀ ਭਰਾ ਦੇ ਨਾਲ, ਕੀ ਕੰਮ ਕੀ ਸੋਚ ਦੇ ਨਾਲ ਭਰਾ ਨੇ ਕਰਾਇਆ ਅਤੇ ਕਿੰਨਾ ਖਰਚਾ ਕੀਤਾ ਟਰੈਕਟਰ ਦੇ ਨਾਲ। ਬਹੁਤ ਹੀ ਯੂਨੀਕ ਤਿਆਰ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅਤੇ ਸਭ ਤੋਂ ਪਹਿਲੇ ਭਰਾ ਮੈਂ ਗੱਲ ਕਰਦਾ ਤੁਹਾਡਾ ਨਾਮ। ਮੇਰਾ ਨਾਮ ਸਨੀ ਬਰਾੜ। ਸਨੀ ਬਰਾੜ, ਅਤੇ ਵੀਰੇ ਆਪਾਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ? ਚੰਦਨਾ ਬਾਈ। ਇਹ ਕਿੱਥੇ ਕਰਕੇ ਪੈਂਦਾ? ਇਹ ਮੋਗੇ ਦੇ ਲਾਗੇ ਸਿੰਘ ਵਾਲੇ ਪਿੰਡ ਦੇ ਨਾਲ ਪੈਂਦੇ। ਮੋਗੇ ਦੇ ਨੇੜੇ? ਅਤੇ ਵੀਰ ਬਹੁਤ ਹੀ ਵਧੀਆ ਟਰੈਕਟਰ ਤਿਆਰ ਕੀਤਾ, ਸਾਰੀ ਡਿਟੇਲ ਸ਼ੁਰੂ ਕਰਦੇ ਹਾਂ। ਟਰੈਕਟਰ ਕਿਹੜਾ ਵਾ ਅਤੇ ਕਿਹੜਾ ਮਾਡਲ? ਟਰੈਕਟਰ ਜੀ ਮਹਿੰਦਰਾ 265 1997 ਮਾਡਲ ਹੈ ਜੀ। 1997 ਮਾਡਲ ਅਤੇ ਮਹਿੰਦਰਾ 265। ਵੀਰ ਮੇਰੇ ਨੇ ਜਿਹੜੀ ਵੀਰੇ ਸਭ ਤੋਂ ਅਟਰੈਕਟਿਵ ਚੀਜ਼ ਹੈ ਨਾ, ਪਹਿਲੇ ਆਪਾਂ ਗੱਲ ਹੀ ਉੱਥੋਂ ਸ਼ੁਰੂ ਕਰਾਂਗੇ, ਸਭ ਤੋਂ ਜ਼ਿਆਦਾ ਟਰੈਕਟਰ ਦੇ ਵਿੱਚ ਸੋਹਣੇ ਲੱਗ ਰਹੇ ਆ ਦੋ ਪੀਟਰ ਬੈਲਟ ਵਾਂਗ ਕੱਢੇ ਸਲੰਸਰ, ਘੈਂਟ ਕੱਢੇ ਵੀਰੇ ਆ ਦਿਮਾਗ ਸਾਰਿਆਂ ਨੇ। ਕਈਆਂ ਨੂੰ ਮੈਂ ਦੇਖਿਆ ਕਿ ਸਲੰਸਰ ਬਹੁਤ ਤਰ੍ਹਾਂ ਦੇ ਲਗਾਏ ਆ, ਕਿਸੇ ਨੇ ਟਰੈਕਟਰ ਦੀ ਬੈਕ ਸਾਈਡ 'ਤੇ ਵੀ ਲਗਾਏ ਆ ਦੋ ਸਲੰਸਰ ਇੱਦਾਂ ਹੀ, ਬਟ ਆਪਾਂ ਫਰੰਟ ਦੇ ਉੱਤੇ ਦੋ ਸਲੰਸਰ ਕੱਢਦੇ ਸੋਹਣੇ ਐਂ ਲੱਗਦੇ ਜੀ। ਮਗਰ ਤਾਂ ਜੇਕਰ ਆਪਾਂ ਟਰਾਲੀ ਪਾਈ ਹੋ ਜਿਵੇਂ ਕਿ ਟਾਇਰ ਮੋੜਦੇ ਆ, ਕਈ ਵਾਰ ਸਲੰਸਰ ਲਾ ਕੇ ਟੁੱਟ ਵੀ ਸਕਦੇ ਆ, ਇਹਦੇ ਨਾਲ ਟੁੱਟਣ ਭੱਜਣ ਦੀ ਕੋਈ ਹੈ ਨਹੀਂ, ਕੋਈ ਡਰ ਨਹੀਂ ਹੈ ਨਾ। ਅਤੇ ਦੋਨੋਂ ਵਰਕਿੰਗ ਆ? ਆਪਾਂ ਸਟਾਰਟ ਕਰੀਏ ਟਰੈਕਟਰ, ਪਹਿਲੇ ਗੱਲ ਇੱਥੋਂ ਹੀ ਸ਼ੁਰੂ ਕਰੀਏ। ਟਰੈਕਟਰ ਸਟਾਰਟ ਕਰੋ ਅਤੇ ਆਪਾਂ ਦਿਖਾਈਏ ਕਿ ਦੋਨੋਂ ਵਰਕਿੰਗ ਆ। ਸਭ ਤੋਂ ਪਹਿਲੇ ਯਾਰ ਆਪਾਂ ਜਿਹੜਾ ਕੰਮ ਕਰਾਂਗੇ ਨਾ ਪ੍ਰੈਕਟੀਕਲੀ ਕਰਾਂਗੇ, ਕਿਉਂਕਿ ਦੇਖ ਸਕਦੇ ਹੋ ਦੋਨੋਂ ਵਰਕਿੰਗ ਆ, ਦੋਨਾਂ 'ਚੋਂ ਧੂੰਆਂ ਨਿਕਲ ਰਿਹਾ ਅਤੇ ਮਜ਼ੇਦਾਰ। ਇੱਕ ਵਾਰੀ ਰੇਸ ਦਿੱਤੀ ਜਾਵੇ ਥੋੜ੍ਹੀ ਜਿਹੀ, ਬੰਦ ਅਤੇ ਟਰੈਕਟਰ ਦੀ ਬੜਕ ਵੀ ਤੁਸੀਂ ਸੁਣ ਲਈ ਅਤੇ ਟਰੈਕਟਰ 'ਚ ਪੂਰਾ ਦਮ ਹੈ। ਅੱਜ ਵੀ 1997 ਮਾਡਲ ਟਰੈਕਟਰ ਹੈ ਅਤੇ ਸਲੰਸਰ ਦੋਨੋਂ ਵਰਕਿੰਗ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਫਰੰਟ ਸਾਈਡ ਦੇ ਉੱਤੋਂ, ਜਿੱਥੋਂ ਕਿ ਤੁਸੀਂ ਦੇਖ ਰਹੇ ਹੋ HID 1, 2 ਅਤੇ 3। ਮੋਸਟ ਆਫ ਦਾ ਟਾਈਮ ਲੋਕਾਂ ਨੇ ਸਿਰਫ 2 ਹੀ ਲਵਾਈ ਹੁੰਦੀ ਭਾਅ ਜੀ, ਤੁਸੀਂ 3 ਲਵਾਈ, ਇਹਦੀ ਕੋਈ ਖਾਸ ਕਾਰਨ? ਲੱਗਣੀਆਂ ਤਾਂ 4 ਸੀਗੇ ਪਰ ਬੰਪਰ ਤੇ ਫਿੱਟ ਨਹੀਂ ਆਈਆਂ, 4 ਹੀ ਪਈਆਂ ਮੇਰੇ ਕੋਲੇ। ਅੱਛਾ, ਤੇ ਲਾਗੀਆਂ 3 ਆਪਾਂ? ਹਾਂਜੀ ਲਾਗੀਆਂ 3 ਆ, ਬੰਪਰ ਤੇ ਫਿੱਟ 3 ਆਈਆਂ। ਤੇ ਫਿਰ ਜਗਮਗ ਕਰ ਦਿੰਦੀ ਪੂਰੀ? ਹਾਂਜੀ 2 ਕਿੱਲਿਆਂ ਦਾ ਚਨੈਣ ਆਈ ਇਹਨਾਂ ਦਾ ਸਾਹਮਣੇ। ਤੇ HID ਤੁਸੀਂ ਦੇਖ ਸਕਦੇ ਹੋ ਯਾਰ, ਬਹੁਤ ਹੀ ਵਧੀਆ ਪਲੇਸਮੈਂਟ ਦੇ ਨਾਲ ਟਰੈਕਟਰ ਨੂੰ ਫਰੰਟ ਸਾਈਡ ਤੋਂ ਉੱਤੋਂ ਨਾ ਯਾਰ ਪੂਰਾ ਇਨਹੈਂਸ ਬਣਾ ਰਹੀ ਹੈ, ਪੂਰਾ ਲੁੱਕ ਘੈਂਟ ਜ਼ਬਰਦਸਤ ਬਣ ਰਹੀ ਹੈ। ਤੇ ਯਾਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਕਿਉਂਕਿ ਯਾਰ ਮਜ਼ੇਦਾਰ ਚੀਜ਼ ਹੈ, ਬਹੁਤ ਹੀ ਮਜ਼ੇਦਾਰ। ਉਸ ਤੋਂ ਬਾਅਦ ਮੈਂ ਗੱਲ ਕਰਦਾ ਭਾਅ ਜੀ ਦੂਸਰੀ ਚੀਜ਼ ਜਿਹੜੀ ਵੀ ਬਈ ਆਪਾਂ ਪਾਏ ਮਿੰਨੀ ਮੋਨਸਟਰ ਟਾਇਰ, ਜਿਹਨਾਂ ਨੂੰ ਹੌਕੀ ਗੁੱਡੀ ਟਾਇਰ ਵੀ ਕਿਹਾ ਜਾਂਦਾ, ਮਿੰਨੀ ਮੋਨਸਟਰ। ਇੱਕ ਚੀਜ਼ ਮੇਰੇ ਭਰਾ ਨੇ ਬਹੁਤ ਯੂਨੀਕ ਕੀਤੀ ਹੈ, ਜਿਹੜੀ ਕਿ ਤੁਹਾਨੂੰ ਮੈਂ ਕਾਫੀ ਵਾਰ ਵੀਡੀਓ 'ਚ ਦਿਖਾ ਨਹੀਂ ਪਾਇਆ, ਕਿਉਂਕਿ ਜਿਹੜੇ ਰਿਮ ਪਾਏ ਹੁੰਦੇ ਆ ਨਾ ਮੋਨਸਟਰ ਟਾਇਰ ਨੂੰ ਜਾਂ ਮਿੰਨੀ ਮੋਨਸਟਰ ਟਾਇਰ ਨੂੰ, ਉਹ ਰਿਮ ਪਾਏ ਹੁੰਦੇ ਆ ਬਣਵਾ ਕੇ, ਇਹ ਹੈਗੇ ਰਿਮ ਬਣੇ ਬਣਾਏ। ਇਹਨਾਂ ਦੀ ਚੌੜਾਈ 8J ਹੁੰਦੀ ਹੈ, ਇਹ ਬਣੇ ਬਣਾਏ ਰਿਮ ਹੁੰਦੇ ਆ ਰਿਵੇਟਸ ਵਾਲੇ, ਜਿਹਨਾਂ ਦੇ ਨਾਲ ਸਪੇਸਰ ਯੂਜ਼ ਕੀਤੇ ਗਏ ਆ। ਹਾਂਜੀ, ਸਪੇਸਰ ਬੈਕ ਸਾਈਡ ਤੋਂ ਤੁਹਾਨੂੰ ਮੈਂ ਦਿਖਾਉਂਦਾ ਕਿ ਸਪੇਸਰ ਯੂਜ਼ ਕੀਤੇ ਗਏ ਆ ਇਹਨਾਂ ਨੂੰ, ਅਤੇ ਇਹ ਟਾਇਰ ਨੂੰ ਥੋੜ੍ਹਾ ਜਿਹਾ ਘੁੱਟ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਟਾਇਰ ਪੂਰਾ ਖੁੱਲ੍ਹ ਕੇ ਬਾਹਰ ਨਹੀਂ ਆਉਂਦਾ, ਟਾਇਰ ਦੀ ਜਿਹੜੀ ਸ਼ੇਪ ਹੈ ਉਹ ਅੰਦਰ ਨੂੰ ਘੁੱਟਵੀਂ ਜਿਹੀ ਹੁੰਦੀ ਹੈ, ਜਦੋਂ ਅਸੀਂ ਰਿਮ ਬਣਵਾ ਕੇ ਲਾਉਂਦੇ ਹਾਂ ਤਾਂ ਉਹਦੇ ਨਾਲ ਟਾਇਰ ਪੂਰਾ ਚੌੜਾ ਖੁੱਲ੍ਹ ਜਾਂਦਾ। ਵੀਰੇ ਆਪਾਂ ਇਹੀ ਯੂਜ਼ ਕਿਉਂ ਕੀਤਾ? ਕਿਉਂਕਿ ਵਧੀਆ ਇਹ ਲੱਗਦੇ ਉਹਨਾਂ ਨੂੰ, ਤਾਂ ਫਿਰ ਬਾਹਲਾ ਟਾਇਰ ਗਾਂ ਨੂੰ ਹੋ ਜਾਂਦਾ ਉਹਦੇ ਨਾਲ ਟਰੈਕਟਰ ਨੂੰ ਸੁਣਨਾ ਲੱਗਦਾ, ਇਸ ਕਰਕੇ ਤੁਸੀਂ ਇਹੀ ਪਾਏ। ਅਤੇ ਇਸ ਤੋਂ ਇਲਾਵਾ ਵੀਰੇ ਜਾਣਕਾਰੀ ਦਿਓ ਸਾਨੂੰ ਟਰੈਕਟਰ 'ਚ ਹੋਰ ਕੀ ਕੰਮ ਹੋਏ ਆ? ਨਹੀਂ ਆਪਾਂ ਇਲੈਕਟ੍ਰੋਨਿਕ ਆਈਟਮ ਦੇ ਮਿਊਜ਼ਿਕ ਸਿਸਟਮ ਦੇ ਆਵਾਂਗੇ ਬਾਅਦ 'ਚ, ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਆਪਾਂ ਪਹਿਲੇ ਤਾਂ ਸਿੰਗਲ ਵਾਲਾ ਸਟੇਰਿੰਗ ਲਗਾਇਆ ਤੁਸੀਂ, ਉਸ ਤੋਂ ਬਾਅਦ ਮੈਂ ਉੱਪਰ ਦੇਖ ਰਿਹਾ ਛੱਤਰੀ, ਛੱਤਰੀ ਵੀ ਬਾਹਰੋਂ ਲਵਾਈ ਆ ਅਤੇ ਉਹਦੇ ਉੱਤੇ ਬਾਰ ਲਾਈਟ ਲੱਗੀ ਆ ਬਹੁਤ ਵੱਡੀ ਵਾਲੀ। ਟ੍ਰੇਨ ਹੋਰਨ ਵੀ ਵਰਕਿੰਗ ਹੈ, ਆਪਾਂ ਚਲਾ ਕੇ ਦਿਖਾਈਏ ਅਤੇ ਆਪਾਂ ਟ੍ਰੇਨ ਹੋਰਨ ਵੀ ਸੁਣਦੇ ਹਾਂ। ਅਤੇ ਕਿਆ ਹੀ ਬਾਤ ਹੈ ਯਾਰ, ਮੇਰੇ ਖਿਆਲ 4 ਮਿੰਟਾਂ 'ਚ ਆਵਾਜ਼ ਚਲੀ ਗਈ ਹੋਣੀ ਟ੍ਰੇਨ ਹੋਰਨ ਦੀ, ਕਿ ਕਿਤੇ ਟ੍ਰੇਨ ਲੰਘ ਰਹੀ ਹੈ, ਬਹੁਤ ਮਜ਼ੇਦਾਰ। ਉਸ ਤੋਂ ਬਾਅਦ ਜਿਹੜਾ ਛੱਤਰੀ ਦੇ ਨਾਲ ਬਹੁਤ ਸੋਹਣਾ ਕੰਮ ਕੀਤਾ ਗਿਆ ਮੈਂ ਦੇਖ ਸਕਦਾ, LED ਲਾਈਟਸ ਛੋਟੀਆਂ ਛੋਟੀਆਂ ਇਹ ਵਾਲੀਆਂ 1, 2 ਇੱਦਾਂ ਹੀ ਬੈਕ ਸਾਈਡ ਦੇ ਉੱਤੇ ਲਗਾਈਆਂ ਗਈਆਂ ਨੇ ਅਤੇ ਬਹੁਤ ਹੀ ਵਧੀਆ ਯਾਰ, ਛੋਟੇ ਛੋਟੇ ਮੋੜ ਬਹੁਤ ਵਧੀਆ ਸੋਹਣੇ ਭਰਾ ਮੇਰੇ ਨੇ ਕੀਤੇ ਆ, ਬਹੁਤ ਹੀ ਮਜ਼ੇਦਾਰ। ਚਾਰੋਂ ਸਾਈਡਾਂ 'ਤੇ ਤੁਸੀਂ ਲਾਈਟਸ ਦੇਖ ਸਕਦੇ ਹੋ, ਸ਼ੀਸ਼ਾ ਵੀਰੇ ਨੇ ਦੋਨੋਂ ਸਾਈਡਾਂ 'ਤੇ ਲਗਵਾਇਆ ਵੱਡੇ ਵਾਲਾ। ਵੀਰੇ ਇਹ ਵੀ ਕਿੱਥੋਂ ਦਿਮਾਗ ਕੱਢਿਆ? ਵੀਰ ਜੀ ਨਾਲ ਹੀ ਛੱਤਰੀ ਵਾਲਿਆਂ ਤੋਂ ਲਵਾ ਲਿਆ ਜੀ, ਬਹੁਤ ਸੋਹਣਾ ਕੰਮ ਲੱਗ ਰਿਹਾ ਯਾਰ, ਬਹੁਤ ਵਧੀਆ ਦੱਸਦੀ ਰਹਿੰਦੀ ਆ ਮਗਰ ਟਰਾਲੀ ਪਾਈ ਹੋਵੇ। ਹਾਂ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਲੱਗਾ ਮੈਨੂੰ ਇਹ ਵੀ ਮੋੜ। ਅਤੇ ਇਸ ਤੋਂ
दो 16 इंच दे, दो नीचे लगे है 16 इंच दे, ते चार हो गए सब वूफर 16 16 इंच दे। उस तो बाद लगे ने चार इस साइड ते स्पीकर देख सकते हो तुसी, एक सेंटर च पांच ते चार ही इधर, चार चार अठ ते नौ स्पीकर ते चार वूफर ते बंब वजन वाला ते भारी एम्प कुकी इलेक्ट्रॉनिक टूटी गया एम्प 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 भी लगे ਇਹਦੇ ਵਿੱਚ ਉਹ ਇਨਬਿਲਟੀ ਹੁੰਦੇ ਇਹਨਾਂ ਦੀ ਪੇਟੀ ਦੇ ਵਿੱਚ ਉਹ ਇਹਨਾਂ ਦਾ ਹੀ ਅਸੈਂਬਲਡ ਜਿਹੜਾ ਸਿਸਟਮ ਹੈ ਕੁੱਕੀ ਇਲੈਕਟ੍ਰੋਨਿਕਸ ਦਾ ਸਾਰਾ ਅਸੈਂਬਲਡ ਸਿਸਟਮ ਹੈ ਜਿਹੜਾ ਕਿ ਬਹੁਤ ਲੋਕੀ ਇਹਨਾਂ ਨੂੰ ਪਿਆਰ ਦਿੰਦੇ ਆ ਕਿਉਂਕਿ ਇਹ ਸਿਸਟਮ ਬਹੁਤ ਲਵਰਸ ਨੇ ਕੁੱਕੀ ਇਲੈਕਟ੍ਰੋਨਿਕਸ ਦੇ, ਜਿਨ੍ਹਾਂ ਦੇ ਵਿੱਚ ਐਂਪ ਵੀ ਇਹਨਾਂ ਦੇ ਅੰਦਰ ਹੀ ਫਿਟਮੈਂਟ ਦਿੱਤੀ ਹੈ, ਕੋਈ ਵੀ ਤਾਰ ਕੋਈ ਵੀ ਵਾਇਰਿੰਗ ਤੁਹਾਨੂੰ ਬਾਹਰ ਨਜ਼ਰ ਨਹੀਂ ਆ ਰਹੀ ਹੋਏਗੀ। ਤੇ ਵੀਰੇ ਵਜਦਾ ਵੀ ਠਾ ਕਰਕੇ ਆ, ਹਾਂਜੀ ਹਾਂਜੀ ਪੂਰੀ ਗੱਲ ਸੁਣਾਉਣਾ ਪੂਰੀ। ਤੇ ਆਓ ਆਪਾਂ ਵੀ ਸੁਣਦੇ ਆ ਐਨਸੀਐਸ ਦਾ 뮤직, ਟਾਈਮ ਵੇਸਟ ਨਹੀਂ ਕਰਦੇ ਤੇ ਆਓ ਸੁਣੀਏ ਐਨਸੀਐਸ ਦਾ 뮤직। ਤੇ ਪੰਜਾਬੀ ਗਾਣਾ ਸੁਣਨ ਲਈ ਤੁਹਾਨੂੰ ਸਾਡੀ ਇੰਸਟਾਗ੍ਰਾਮ ਆਈਡੀ ਤੇ ਜਾਣਾ ਪਏਗਾ ਜੋ ਕਿ ਹੈ modified_club2020 ਨੀਚੇ ਫਲੈਸ਼ ਹੁੰਦੀ ਨਜ਼ਰ ਆ ਰਹੀ ਹੋਏਗੀ। ਤੇ ਜਲਦੀ ਜਲਦੀ ਜਾ ਕੇ ਜ਼ਰੂਰ ਫੋਲੋ ਕਰੀਓ ਸਾਡੀ ਇੰਸਟਾਗ੍ਰਾਮ ਆਈਡੀ ਨੂੰ ਵੀ, ਜਿੰਨਾ ਪਿਆਰ ਇੱਥੇ ਦੇ ਰਹੇ ਹੋ ਉੱਥੇ ਵੀ ਦਈਓ। ਤੇ ਆਓ ਸੁਣੀਏ ਐਨਸੀਐਸ ਦਾ 뮤직। ਮੇਰੇ ਦਾਦੇ ਦੀ ਨਿਸ਼ਾਨੀ ਆ ਤੇ ਮੈਂ ਇਹਨੂੰ ਸਾਂਭ ਕੇ ਰੱਖਿਆ ਤੇ ਇਹਨੂੰ ਹੀ ਚਮਕਾਇਆ ਪੂਰਾ, ਠੀਕ ਹੈ ਨਾ ਭਰਾ। ਤੇ ਵੀਰੇ ਹੁਣ ਆਪਾਂ ਆਉਂਦੀ ਹੈ ਖਰਚੇ ਦੀ ਗੱਲ, ਜਿਹੜਾ ਸਿਲੰਸਰ ਤੁਸੀਂ ਦੋਨਾਂ ਸਾਈਡਾਂ ਤੋਂ ਕੱਢੇ ਕਿੰਨੇ ਪੈਸੇ ਲੱਗੇ? 10,000 ਰੁਪਏ ਖਰਚਾ ਹੈ। 10,000 ਰੁਪਏ ਖਰਚਾ ਹੈ ਸਿਲੰਸਰ ਕੱਢਣ ਦਾ। ਤੇ ਯਾਰ ਜਿਹੜਾ 뮤직 ਸਿਸਟਮ ਇਹ 55,000 ਰੁਪਏ, 55,000 ਰੁਪਿਆ। ਤੇ ਜਿਹੜੀ ਛਤਰੀ ਤੇ ਬਾਰ ਲਾਈਟ ਲੱਗੀ, ਟ੍ਰੇਨ ਹੋਰਨ ਲੱਗੇ, ਉਹ ਇੱਕ ਟ੍ਰੇਨ ਹੋਰਨ 1200 ਦਾ ਆਇਆ ਜੀ। ਜਿਹੜੀ ਛਤਰੀ ਵੈਲ ਵਿਦ ਐਲਈਡੀ ਫੈਨ ਸਾਰਾ ਕੁਝ ਜੀ 14,000 ਰੁਪਏ ਦੀ ਲੱਗੀ। 14,000 ਰੁਪਏ ਚੋਂ ਲੱਗੀ ਆ। ਤੇ ਬਹੁਤ ਹੀ ਮਜ਼ੇਦਾਰ ਕੰਮ ਲੱਗਾ। ਤੇ ਮੋਨਸਟਰ ਟਾਇਰ ਜਿਹੜੇ ਆ ਉਹ ਮਿੰਨੀ ਮੋਨਸਟਰ ਟਾਇਰ ਉਹ ਆਇਆ 27,000 ਰੁਪਏ ਦਾ ਜੋੜਾ। ਤੇ ਖਰਚਾ ਤੁਹਾਨੂੰ ਸਾਰਾ ਦੱਸ ਦਿੱਤਾ ਗਿਆ, ਜੇ ਕੋਈ ਭੁੱਲ ਗਿਆ ਹੋਵਾਂ ਤਾਂ ਗੁਸਤਾਖੀ ਮਾਫ ਕਰਿਓ। ਲਾਈਟ ਆ ਜੀ ਉਹ ਆਈਆਂ 7,000 ਰੁਪਏ ਦੀਆਂ। ਐਚਡੀ ਲਾਈਟਸ ਕਿੰਨੇ ਦੀਆਂ ਆਈਆਂ? 7,000 ਰੁਪਏ ਦੀਆਂ ਚਾਰ, ਚਾਰੋਂ ਆਈਆਂ। ਤੇ ਆ ਠੀਕ ਹੈ। ਤੇ ਜੇ ਫਿਰ ਵੀ ਕੁਛ ਰਹਿ ਗਿਆ ਹੋਵੇ ਤਾਂ ਗੁਸਤਾਖੀ ਮਾਫ, ਅਗਲੀ ਵਾਰੀ ਤੋਂ ਜ਼ਰੂਰ ਕਮੈਂਟ ਕਰਕੇ ਦੱਸਣਾ, ਨਾ ਨਹੀਂ ਭੁੱਲਾਂਗੇ, ਯਾਦ ਰੱਖਿਆ ਕਰਾਂਗੇ। ਵੈਸੇ ਜਿੰਨੀ ਕੁ ਨੌਲੇਜ ਮੈਂ ਲੈ ਸਕਦਾ ਸੀ ਇਸ ਟਰੈਕਟਰ ਤੋਂ ਪੂਰੀ ਲਈ ਆ। ਤੇ ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹਿਣਾ, ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਐਨਸੀਐਸ ਦਾ 뮤직 ਤੁਸੀਂ ਸੁਣ ਚੁੱਕੇ ਹੋ ਤੇ ਪੰਜਾਬੀ ਗਾਣਾ ਤੁਹਾਨੂੰ ਇੰਸਟਾਗ੍ਰਾਮ ਆਈਡੀ ਤੇ ਹੀ ਸੁਣਨ ਨੂੰ ਮਿਲ ਸਕਦਾ। ਜਲਦੀ ਜਲਦੀ ਜਾ ਕੇ ਉੱਥੋਂ ਵੀ ਫੋਲੋ ਕਰੀਓ ਤੇ ਕਮੈਂਟ ਕਰੀਓ, ਮਹਿੰਦਰਾ 265/1997 ਮਾਡਲ ਕਿੱਦਾਂ ਦਾ ਤਿਆਰ ਹੋ ਸਕਦਾ, ਘੈਂਟ ਵਾਲਾ ਮਜ਼ੇਦਾਰ। ਤੇ ਯਾਰ ਇੱਦਾਂ ਹੀ ਪਿਆਰ ਦਿੰਦੇ ਰਹਿਣਾ, ਅੱਜ ਦੀ ਇਨਫੋਰਮੇਸ਼ਨ ਕਰਦੇ ਹਾਂ ਇੱਥੇ ਹੀ ਖਤਮ, ਕੱਲ੍ਹ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਅੱਜ ਦੀ ਇਜਾਜ਼ਤ, ਟੇਕ ਕੇਅਰ, ਗੁੱਡ ਬਾਏ।